कर्मणी ना, कर्मी बंद किया संसारा। ये जो खेड़ संसार से चल रही पापा पुन्ना दी चल रही, पापा ते पुन्ना दिया खेड़ा साढ़े घर विच नहीं भरावां च। जिंदे चंगे पुण ने वह सुखी है, जिंदे पाप ज्यादा ने वह दुखी है। पापा पुन्ना दे कारण गुआंढी दे नाल गुआंढी बराबर नहीं। एक मां बाप दे घरों जन्मे हुए बराबर नहीं। पापा पुन्ना दी खेड़ है। इस संसार कर्मा दी रचना है सारी, ते पापा पुन्ना करके ही संसार दे दुख रोग कष्ट आउंदे ने, संसार ते आउंदे ने, महापुरखा दे आउंदे आ। पर महापुरश फिर भजदे अपने प्यारे वल, अपने रब वल। दुनिया होर पासे भजदी है, साधु का फट ख्याल जाता भी पाठ करा दो, संपट करा दो, जप तप सिमरन कराओ। मेरे को खबर गई, असी स चबे नानक सर सेवा करवा रहे सी, भी बाबा कुंदन सिंह जी शरीर ढिला बहुत हो गया। जदों मैं सुनिया भी बहुत ढिला हो गया, फट मैं सुनिया भेजते पूरी संगत नू अमृतसर दी नू, भी बाबा जी का शरीर ढिला है, तो सारे ही पहुंचो, सारे संगी सारू सद लिया, पिंड वालों भी सद लिया, होर भी थावां ते फोन करते भी सारे सुखमणी साहब पाठ करो। असी जदों सारिया ने सुखमणी दे पाठ किए, साध संगत जी बाबा जी ठीक हो गए नानक साहब जी। बाबा जी सेवकां कहिंदे भी गड्डी लियाओ, आपां चब्बे जाणा अमृतसर। कितने खबर पहुंची महापुरख ढिले आ, कितने असी सारिया ने सुखमणी के पाठा से जोर देता, तो महापुरशा च इन्ना बल आ गया, दुख टुट गया, इन्ना बल आ गया, तो महापुरख का गड्डी लैके उत्थे संगतां जुड़ के पाठ कर रही सी। पहला किता मैं क्या दूजा भी शुरू कर दी। दूजा पाठ होंदिया होंदिया सारी संगत दे विच जद बाबा कुंदन सिंह जी पहुंचे, उस मौके गुरु अर्जन साहब जी अगे सिर झुक गया, ते निकल लगा सब दे जवानो धन सुखमणी, धन सुखमणी, धन सुखमणी, सुखमणी सुख अमृत प्रभ नाम, क्योंकि महापुरशा की दवाई ही यह है, सारिया रोगों का इलाज ही यह है, और कोई नहीं। सारी संगत साधु नाल प्रीत रखण वाली गुड़के फड़ के बह जावे, साधु सही हो जाता है। सारे गुड़का छड़ देने से तंदियां ते खप जाण, साधु दुखी हो जाता है, ते परमात्मा भी दुखी होता है। संतन दुख पाए ते दुखी, सुख पाए साधन के सुखी। जे संसार दुख पाउंदा है फिर साधु दुखी होता है, जदों साधु दुखी होंदे ने उदों रब दुखी होता है। जदों संगी सेवक सुख भोगदे आ फिर महापुरख भी सुखी हो जाते, भी साढ़े संगी सारे जपते आ, जपाते आ, कारोबार परमात्मा कर रहे हैं, साधु भी सुखी हो जाता है। जदों साधु सुखी होंगे फिर रब भी बहुत सुखी होता है, फिर गुरु समर्थ गुरु सिर ते हथ धरता है, गुरु दयाल होंगे ने,
ਗੁਰ ਕੀਨੀ ਹੱਥ ਕੀ ਧਰਿਆ, ਹੱਥ ਕੀ ਧਰਿਆ ਗੁਰੂਆਂ ਨੇ, ਉਹਨਾਂ ਨੇ ਕਿਰਪਾ ਕਰਕੇ ਨਾਮ ਦੀ ਦਾਤ ਦਿੱਤੀ, ਆ ਹੱਥ ਰੱਖਿਆ। ਆ ਕਿੰਨਾ ਆਨੰਦ ਬਣਿਆ, ਕਿੰਨੇ ਪਾਠ ਚੱਲਦੇ ਪਏ, ਚੋਲੇ ਪਾਏ ਆ, ਮੁੱਖ ਟੱਕੇ ਹੋਏ ਨੇ, ਮਰਯਾਦਾ ਹੀ ਨਾਨਕ ਸਰ ਦੀ ਨਿਆਰੀ। ਸਾਰੇ ਗੁਰਮੁਖ ਪਾਠ ਕਰ ਰਹੇ ਨੇ, ਰੌਲਾ ਲਾ ਰਹੇ, ਤੁਸੀਂ ਭਾਈ ਆਪਣਾ ਤਨ ਮਨ ਧਨ ਨਾਲ ਸੇਵਾ ਕਰ ਰਹੇ ਹੋ, ਸੰਤਾਂ ਦੇ ਸਦਕਾ, ਸਾਧੂਆਂ ਦੇ ਸਦਕਾ। ਇਹ ਜਿਹੜੇ ਸੱਤ ਸੰਗੀ ਹੁੰਦੇ ਆ ਨਾ, ਉਹਨਾਂ ਨੂੰ ਦਾਤ ਮਿਲਦੀ, ਕੱਟੜਪੰਥੀਆਂ ਨੂੰ ਨਹੀਂ ਮਿਲਦੀ। ਇਹ ਸੰਤ ਸੇਵੀਆਂ ਨੂੰ ਮਿਲਦੀ। ਸੰਤ ਭੋਲਾ ਜੀ ਨੇ, ਸੰਤ ਅਮਰਜੀਤ ਸਿੰਘ ਜੀ ਭੋਲਾ ਜੀ ਨੇ, ਬਹੁਤ ਹੀ ਪਿਆਰਾ ਪ੍ਰਸੰਗ ਸੀ, ਭਾਈ ਫੇਰੂ ਜੀ ਦਾ ਸੁਣਾਇਆ, ਸਾਨੂੰ ਸੋਝੀ ਮਿਲਦੀ। ਇਹ ਸਾਖੀਆਂ ਮਹਾਂਪੁਰਸ਼ ਕਹਿੰਦੇ, ਸਾਖੀਆਂ ਜਿਹੜੀਆਂ ਥੰਮੀਆਂ ਨੇ, ਥੰਮੀਆਂ ਜਿਵੇਂ ਛੱਤ ਖੜੀ ਹੈ ਨਾ ਥੰਮੀਆਂ ਤੇ, ਸਾਖੀਆਂ ਤੇ ਅਸੀਂ ਖੜੇ ਹੋਏ ਹਾਂ। ਭਾਵਨਾ ਸੁਣ ਸੁਣ ਕੇ ਜਿਹੜਾ ਗਿਆਨ ਲਿਆ ਹੈ, ਕੋਈ ਸਾਖੀ ਲਈਏ ਮਨ ਥੰਮਿਆ ਜਾਂਦਾ ਹੈ, ਬਚਨਾਂ ਤੇ ਖੜ ਜਾਂਦਾ ਹੈ। ਪੜੋ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਾਡੇ ਤੇ ਗੁਰੂ ਨੇ ਹੱਥ ਰੱਖਿਆ। ਹੁਣ ਦੋ ਦਿਨ ਨਾ ਹਜ਼ੂਰੀ 'ਚ ਰਹਿਣਾ ਹੈ। ਦੋ ਦਿਨ ਕੀ, ਜਿੰਨੀ ਦੇਰ ਕੋਤਰੀ ਸ਼ੁਰੂ ਹੋ ਜਾਏ ਤੇ ਸਮਾਪਤੀ ਤੱਕ ਹਜ਼ੂਰੀ ਵਿੱਚ ਵਾਸਾ ਕਰ ਲਈ, ਇੱਧਰ ਉੱਧਰ ਜਾਵੇ, ਸੁਰਤ ਹੋਵੇ। ਮੈਂ ਤਾਂ ਕੋਤਰੀ ਦਾ ਸੇਵਾਦਾਰ, ਮੈਂ ਤਾਂ ਪਾਣੀ ਗਰਮ ਕਰਨਾ, ਮੈਂ ਪ੍ਰਸ਼ਾਦਾ ਛਕਾਉਣਾ, ਵਰਤਾਉਣਾ, ਮੈਂ ਸੰਗਤਾਂ ਨੂੰ ਪ੍ਰੇਰ ਕੇ ਪਾਠ ਕਰਾਉਣੇ ਆ। ਇਹ ਲੁੱਟ ਲਈ ਬੜੀਆਂ ਦਾਤਾਂ ਮਿਲਦੀਆਂ। ਸਮਾਂ ਹੱਥੋਂ ਨਾ ਜਾਣਦੇ, ਦਾਸ ਦੇ ਮਨ 'ਚ ਐਸਾ ਹੀ ਆਉਂਦਾ ਸੀ। ਜੇ ਤਾਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਜਨਮ ਦਿਹਾੜੇ ਬਰਸੀਆਂ ਮਨਾਉਣ, ਮੈਨੂੰ ਸ਼ੌਂਕ ਹੁੰਦਾ ਸੀ ਘਰਾਂ 'ਚੋਂ ਕੱਢ ਕੱਢ ਕੇ ਪਾਠੀ ਗੱਡੀਆਂ 'ਚ ਲੱਦ ਕੇ ਲਿਆਉਣੀ, ਕਿ ਮਾਲਕ ਦੇ ਅੱਗੇ ਨੱਚੀਏ ਤੇ ਮਾਲਕ ਦੀ ਖੁਸ਼ੀ ਆਵੇ ਵੀ ਇਹਨੇ ਇਹ ਸਮਾਗਮ ਵਿੱਚ ਬਹੁਤ ਸੇਵਾ ਕੀਤੀ। ਜੇ ਕੋਈ ਉਹ ਮਹਾਂਪੁਰਖਾਂ ਨੇ ਸਕੂਲ ਬਣਾਉਣਾ, ਕਾਲਜ ਬਣਾਉਣਾ, ਠਾਠ ਬਣਾਉਣਾ, ਅੱਗੇ ਹੋ ਜਾਣਾ ਭੱਜ ਕੇ ਵੀ ਕਰੀਏ ਸੰਗਤਾਂ ਲਿਜਾਲ ਜਾ ਕੇ, ਮਿਸਤਰੀ ਲਿਜਾਲ ਜਾ ਕੇ। ਜੇ ਕਿਤੇ ਡਿਊਟੀ ਨਾ ਲਾਉਣੀ ਤੇ ਫਿਰ ਵੇਖਣਾ ਹੁਣ ਕਿਹੜਾ ਤਰੀਕਾ ਵਰਤੀਏ, ਕਿ ਮਹਾਂਪੁਰਖਾਂ ਨੇ ਡਿਊਟੀ ਨਹੀਂ ਲਾਈ, ਹੁਣ ਕਿਹੜਾ ਤਰੀਕਾ ਵਰਤੀਏ। ਫਿਰ ਕੋਈ ਨਾ ਕੋਈ ਤਰੀਕਾ ਵਰਤਣਾ, ਮਿਸਤਰੀਆਂ ਨਾਲ, ਸੰਗਤ ਨਾਲ ਗੱਲ ਕਰਨੀ ਵੀ ਅਸੀਂ ਮਿਸਤਰੀ ਲਿਆਵਾਂਗੇ, ਸੰਗਤ ਲਿਆਵਾਂਗੇ, ਬਾਬਾ ਜੀ ਤੋਂ ਪ੍ਰਵਾਨਗੀ ਹੋਣੀ ਤੇ ਉਹਨਾਂ ਹੁਕਮ ਲਾਉਣਾ ਵੀ ਹਾਂ ਬਈ ਕਰੋ, ਜਾ ਕੇ ਸੇਵਾ ਕਰੋ, ਲੈ ਜਾਓ ਮਿਸਤਰੀ। ਜਿਹੜੇ ਵੀ ਕੰਮ 'ਚ ਲੋੜ ਪੈਣੀ, ਪਹਿਲੋਂ ਖਿਆਲ ਰੱਖਣਾ ਵੀ ਅੱਗੇ ਨੱਠਣਾ ਭੱਜਣਾ ਹੈ। ਜੇ ਨਾ ਲਾਉਣੀ ਡਿਊਟੀ, ਸਾਡੇ ਮੰਦਰਾਂ ਠਾਠ ਬਣਿਆ ਸੀ, ਕੋਲ ਹੀ ਗੁਰੂ ਨਾਨਕ ਸਰ ਬਾਬਾ ਜੀ ਨੇ ਠਾਠ ਸ਼ੁਰੂ ਕੀਤਾ ਤੇ ਮੈਨੂੰ ਕਿਹਾ ਹੋਣਾ ਵੀ ਭਾਈ ਇੱਥੇ ਵੀ ਤੂੰ ਹੀ ਸੇਵਾ ਕਰਾਉਣੀ, ਤੇ ਮੈਂ ਤਾਂ ਗੁਰੂ ਸਾਹਿਬ ਜਾ ਕੇ ਅਰਦਾਸਾਂ ਕਰਾਂ, ਬੇਨਤੀਆਂ ਕਰਾਂ ਵੀ ਸੇਵਾ ਕਰਨ ਦੀਆਂ ਘੜੀਆਂ ਮਹਾਂਪੁਰਸ਼ ਝੋਲੀ 'ਚ ਪਾ ਦੇਣ। ਗੁਰੂ ਸਾਹਿਬ ਅੱਗੇ ਬੇਨਤੀ ਕਰੀਏ,
ਤੇ ਗੁਰੂ ਸਾਹਿਬ ਸਾਧੂ ਨੂੰ ਪ੍ਰੇਰਨਾ ਕਰ ਦਿੰਦੀ ਹੈ। ਆਖੋ ਜੀ ਵਾਹਿਗੁਰੂ ਜੀ। ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਤੇ ਸਤਿਗੁਰੂ ਸੁਣਦੇ ਆ, ਤੇ ਫਿਰ ਸੇਵਾ ਸੇਵਕ ਮੰਗਦਾ ਹੈ ਤੇ ਫਿਰ ਝੋੜੀ ਚ ਸੇਵਾ ਪਾ ਦਿੰਦੀ। ਸੇਵਾ ਮੰਗੀ ਬਾਬਾ ਖੜਗ ਸਿਉਣੀ ਤੇ ਇੱਕ ਮਹਾਂਪੁਰਖ ਹੋਰ ਸੀ ਵੱਡੇ, ਇਹਨਾਂ ਦੇ ਮਹਾਂਪੁਰਖ ਸਰੀਰ ਛੱਡ ਕੇ। ਸੰਗਤਾਂ ਨੇ ਵਿਚਾਰ ਬਣਾਇਆ ਵੀ ਦੂਜਿਆਂ ਨੂੰ ਪੱਗ ਬਣਾ ਦਈਏ ਸੇਵਾ ਦੀ ਜ਼ਿੰਮੇਵਾਰੀ। ਕੁਝ ਸੰਗਤਾਂ ਨੇ, ਕੁਝ ਸੰਗਤਾਂ ਕਹਿਣ ਬਾਬਾ ਖੜਗ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਜਾਏ ਸੇਵਾ ਦੀ, ਕੁਝ ਸੰਗਤਾਂ ਦੂਜੇ ਗੁਰਮੁਖ ਸਾਧੂ ਨੂੰ ਕਹਿਣ। ਉਹ ਵੀ ਹੁਣ ਡਟਿਆ ਵੀ ਮੈਂ ਇਸ ਮਾਂ ਸੰਤਾਂ ਦੀ ਪੱਗ ਲੈਣੀ ਹੈ ਤੇ ਸੇਵਾ ਮੈਂ ਝੋਲੀ ਚ ਪਾਉਣੀ, ਮੈਂ ਮਹੰਤ ਬਣਾ ਸੰਤ ਬਣਾ। ਉਹਦੀ ਇੱਛਾ ਇਹ ਸੀ, ਬਾਬਾ ਖੜਕ ਸਿੰਘ ਦੀ ਇੱਛਾ ਸੀ ਵੀ ਮੈਂ ਸੇਵਾ ਕਰਾਂ, ਇਹ ਸੇਵਾ ਮੈਨੂੰ ਮਿਲਣੀ ਚਾਹੀਦੀ। ਬਾਬਾ ਖੜਕ ਸਿੰਘ ਤਾਂ ਅੜ ਕੇ ਸਿੱਧੇ ਸਾਦੇ ਬੋਲੇ ਸੀ, ਮਨ ਦੇ ਅੰਦਰ ਪਾਪ ਨਹੀਂ ਸੀ। ਕਹਿੰਦੇ ਵੀ ਸਾਧ ਸੰਗਤ ਜੀ, ਸੇਵਾ ਤਾਂ ਕਰਨੀ ਮੈਂ, ਦਸਤਾਰ ਲੈਣੀ ਮੈਂ ਸੰਤਾਂ ਦੀ, ਸੇਵਾ ਕਰਨੀ। ਉਹ ਦੂਜੇ ਸੰਤ ਰਾਜ ਮਿਲ ਪਏ, ਹਰਿਮੰਦਰ ਸਾਹਿਬ ਮੱਥਾ ਟੇਕ ਕੇ ਉਹ ਆ ਰਹੇ ਸੀ, ਬਾਬਾ ਖੜਕ ਸਿੰਘ ਜੀ ਜਾ ਰਹੇ ਸੀ। ਇਹ ਅੱਗੇ ਹੋ ਗਏ, ਕਿਉਂ ਬਈ ਤੂੰ ਕਹਿੰਦਾ ਵੀ ਸੰਤਾਂ ਦੀ ਪੱਗ ਮੈਂ ਲੈਣੀ ਹੈ ਤੇ ਮੈਂ ਕਹਿੰਦਾ ਮੈਂ ਲੈਣੀ ਹੈ, ਤੂੰ ਕਹਿੰਦਾ ਮੈਂ ਲੈਣੀ ਪੱਗ, ਤੈਨੂੰ ਦੇਈਏ ਪੱਗ, ਪਾ ਕੇ ਜੱਫਾ ਤੇ ਪੁੱਠਾ ਮਾਰਾਂਗੇ ਸਰੋਵਰ 'ਚ, ਚੱਕ ਕੇ ਦੇਣੇ ਆ ਤੈਨੂੰ ਪੱਗ, ਅਸੀਂ ਸੇਵਾ ਕਰਨੀ ਹੈ ਗੁਰਧਾਮਾਂ ਦੀ, ਅਸੀਂ ਸੇਵਾ ਕਰਨੀ ਮਹਾਂਪੁਰਖਾਂ ਦੀ ਥਾਂ ਤੇ। ਉਹਨਾਂ ਦਾ ਸੇਵਾ ਨੂੰ ਮਨ ਲੋਚਦਾ ਸੀ, ਗੱਦੀਆਂ ਨੂੰ ਨਹੀਂ ਲੋਚਦਾ ਸੀ, ਸੱਚੇ ਸੀ। ਦੂਜੇ ਦਾ ਮਨ ਇਹ ਲੋਚਦਾ ਸੀ ਮੈਂ ਆਪਣੇ ਮਹਾਂਪੁਰਖਾਂ ਦੀ ਥਾਂ ਤੇ ਆਗੂ ਬਣਾ, ਮਹੰਤ ਬਣਾ, ਸੰਤ ਬਣਾ। ਥੋੜ੍ਹਾ ਜਿਹਾ ਭਾਂਡਾ ਕੱਚਾ ਸੀ। ਬਾਬਾ ਖੜਗ ਸਿੰਘ ਦਾ ਭਾਂਡਾ ਪੱਕਾ ਸੀ, ਭਾਵਨਾ ਸ਼ੁੱਧ ਸੀ, ਭਾਵਨਾ ਗੱਦੀਆਂ ਲੈਣ ਵਾਲੀ ਨਹੀਂ ਸੀ, ਭਾਵਨਾ ਸੀ ਕਿ ਇਸ ਗੱਦੀ ਦੇ ਬਹਾਨੇ ਸੇਵਾ ਕਿੰਨੀ ਕਰਾਂਗੇ, ਕਿੰਨੀ ਗੁਰੂ ਘਰ ਦੀ ਸੇਵਾ ਕਰਾਵਾਂਗੇ। ਭਾਵਨਾ ਸ਼ੁੱਧ ਕਰ ਲਓ ਤੇ ਸਤਿਗੁਰੂ ਹੋਰ ਪਾਸੇ ਜਾਂਦੀ ਦਾਤ ਵੀ ਤੁਹਾਨੂੰ ਬਖਸ਼ ਦੇਣਗੇ। ਜੇ ਭਾਵਨਾ ਵਿੱਚ ਮੈਲ ਆ ਗਈ, ਭਾਵਨਾ 'ਚ ਮੈਲ ਆ ਗਈ ਨਾ ਤੇ ਫਿਰ ਗੱਲ ਨਹੀਂ ਬਣਨੀ। ਕੋਈ ਰਾਜਾ ਬਿਮਾਰ ਹੋ ਗਿਆ, ਬਿਮਾਰ ਹੋ ਗਿਆ ਤੇ ਉੱਥੋਂ ਦੇ ਵੱਡੇ ਵਪਾਰੀ ਦੇ ਚਿੱਤ 'ਚ ਮੈਲ ਆ ਗਈ ਕਿ ਰਾਜੇ ਨੇ ਤਾਂ ਮਰ ਜਾਣਾ ਹੈ ਤੇ ਜਦੋਂ ਸੰਸਕਾਰ ਹੋਣਾ ਚੰਦਨ ਨਾਲ ਹੋਣਾ ਹੈ, ਚੰਦਨ ਖਰੀਦ ਲਓ ਫਟਾਫਟ। ਉਹਨੇ ਚੰਗਾ ਚੰਦਨ ਖਰੀਦ ਕੇ ਨਾ ਰੱਖ ਲਿਆ ਵੀ ਰਾਜਾ ਮਰੇਗਾ ਤੇ ਵਜ਼ੀਰ ਚੰਦਨ ਭਾਲਣਗੇ, ਆਪਾਂ ਮੌਕੇ ਦੇ ਰੇਟ ਪੂਰਾ ਲਾ ਕੇ ਆਪਾਂ ਨੂੰ ਤਾਂ ਨਫਾ ਹੀ ਬੜਾ ਹੋ ਜਾਏਗਾ। ਮੈਂ ਗੱਲ ਮਨ ਦੀ ਕਰਦਾ, ਮੈਲੇ ਦੀ ਤੇ ਸਾਫ ਦੀ, ਸੇਵਾ ਲੈਣੀ ਤੇ ਮਨ ਮੈਲਾ ਨਹੀਂ ਕਰਨਾ। ਸੇਵਾ ਨੂੰ ਗੁਰੂ ਅੱਗੇ ਅਰਦਾਸ ਕਰਕੇ ਮਨ ਪਵਿੱਤਰ ਰੱਖਣਾ ਹੈ। ਸੋ ਕਿਛ ਕਰ ਜਿੱਤ ਮੈਲ ਨਾ ਲਾਗੇ, ਜਾਗਣਾ ਹੈ। ਹੁਣ ਰਾਜਾ ਤਾਂ ਠੀਕ ਹੋ ਗਿਆ, ਦੁਬਾਰਾ ਕੁਦਰਤੀ ਚੰਦਨ ਨੂੰ, ਵਪਾਰੀ ਨੂੰ ਚਿੰਤਾ ਪੈ ਗਈ ਵੀ ਮੇਰਾ ਤਾਂ ਪੈਸਾ ਹੀ ਸਾਰਾ ਚੰਦਨ 'ਚ ਵੜ ਗਿਆ, ਮੈਂ ਵਪਾਰ ਕਿਵੇਂ ਤੋਰਾਂਗਾ। ਉਹ ਵਪਾਰੀ ਆਦਮੀ ਰੋਜ਼
ਰੱਬ ਤੋਂ ਮੰਗਣ ਲੱਗਾ ਵੀ ਹੋਰ ਤਾਂ ਚੰਦਨ ਕਿਸੇ ਕੰਮ ਆਉਣਾ ਨਹੀਂ, ਆਏਗਾ ਤੇ ਰਾਜੇ ਦੇ ਕੰਮ ਤੇ ਆਏਗਾ, ਸੰਸਕਾਰ ਤੇ ਦਾਤਿਆ ਮਿਹਰ ਕਰ।